Hello everyone, welcome to my channel G Rampal. In today's video, we are going to discuss IELTS speaking part 1 or 3 questions related to flowers. So let's begin. What kind of flowers do you know, or what is your favorite flower? So ਤੁਹਾਡਾ ਪਸੰਦੀਦਾ flower ਕਿਹੜਾ ਹੈ? So there are so many kinds of flowers available in my country. So बहुत सारे flowers मेरे देश ਦੇ ਵਿੱਚ available ਹਨ, ਜਿਵੇਂ ਕਿ such as marigold, lily, lotus, roses and sunflowers. Of all these, ਇਹਨਾਂ ਸਾਰਿਆਂ ਵਿੱਚੋਂ I like roses the most because it's a sign of love and harmony. ਮੈਂ ਇਹਨਾਂ ਸਾਰਿਆਂ ਦੇ ਵਿੱਚੋਂ roses ਪਸੰਦ ਕਰਦਾ ਹਾਂ ਕਿਉਂਕਿ ਇਹ ਪਿਆਰ ਅਤੇ ਭਾਈਚਾਰੇ ਦਾ ਪ੍ਰਤੀਕ ਹੈ. Are there any flowers that have special meaning in India? ਕੋਈ ਇਹੋ ਜਿਹੇ ਫੁੱਲ ਹਨ ਜਿਨ੍ਹਾਂ ਦਾ ਇੰਡੀਆ ਦੇ ਵਿੱਚ ਸਪੈਸ਼ਲ ਮੀਨਿੰਗ ਹੈ. Flowers have special place in India. ਫੁੱਲਾਂ ਦੀ ਇੰਡੀਆ ਵਿੱਚ ਸਪੈਸ਼ਲ ਥਾਂ ਹੈ. People use them for beautification and decoration when there is some special occasion at home. ਲੋਕ ਇਹਨਾਂ ਨੂੰ ਬਿਊਟੀਫਿਕੇਸ਼ਨ ਸੁੰਦਰਤਾ ਕਰਨ ਵਾਸਤੇ ਜਾਂ ਡੈਕੋਰੇਸ਼ਨ ਕਰਨ ਵਾਸਤੇ ਵਰਤਦੇ ਹਨ ਜਦੋਂ ਕੋਈ ਘਰ ਦੇ ਵਿੱਚ ਸਪੈਸ਼ਲ ਓਕੇਜ਼ਨ ਕੋਈ ਸਪੈਸ਼ਲ ਮੌਕਾ ਹੁੰਦਾ ਹੈ. Garlands of roses and marigold flowers are made for this purpose. So ਹਾਰ garlands ਹਾਰ roses ਦੇ ਅਤੇ ਮੈਰੀਗੋਲਡ ਫੁੱਲਾਂ ਦੇ ਹਾਰ ਜਿਹੜੇ ਉਹ ਬਣਾਏ ਜਾਂਦੇ ਹਨ ਇਸ ਕੰਮ ਲਈ. Moreover, at the time of worshipping gods and goddesses, different kinds of flowers are presented to them. ਇਸ ਤੋਂ ਇਲਾਵਾ ਵਾਰਸ਼ਿਪਿੰਗ ਪੂਜਾ ਦੇ ਦੌਰਾਨ ਦੇਵੀ ਦੇਵਤਿਆਂ ਦੀ ਪੂਜਾ ਦੌਰਾਨ ਵੱਖ-ਵੱਖ ਕਿਸਮ ਦੇ ਜਿਹੜੇ ਫੁੱਲ ਆ ਉਹਨਾਂ ਨੂੰ ਭੇਂਟ ਕੀਤੇ ਜਾਂਦੇ ਹਨ. Have you planted any flowers? Yes, of course. I am fond of planting trees and plants. Although I have less gardening space at my home, I have planted a number of plants and flowers in the park near our house. I daily go there for watering and nourishing them. Have you planted any flowers? ਕੀ ਤੁਸੀਂ ਕੋਈ ਫੁੱਲ ਬੀਜੇ ਹਨ? Yes, of course, ਹਾਂ ਬੀਜੇ ਹਨ. I am fond of ਮੈਂ ਸ਼ੌਕੀਨ ਹਾਂ planting trees and plants. ਟਰੀ ਅਤੇ ਪਲਾਂਟ ਲਗਾਉਣ ਦਾ ਸ਼ੌਂਕੀ ਹਾਂ. although ਭਾਵੇਂ ਕਿ I have less gardening space ਕਿ ਮੇਰੇ ਕੋਲ ਭਾਵੇਂ ਥੋੜ੍ਹੀ ਜਿਹੀ ਗਾਰਡਨਿੰਗ ਵਾਸਤੇ ਸਪੇਸ ਥਾਂ ਹੈ at my home ਘਰ ਵਿੱਚ. I have planted ਮੈਂ ਫਿਰ ਵੀ ਜਿਹੜਾ ਬਹੁਤ ਸਾਰੇ ਨੰਬਰ ਆਫ ਪਲਾਂਟਸ ਜਿਹੜੇ ਐਂਡ ਫਲਾਵਰਸ ਉਹ ਪਲਾਂਟ ਕੀਤੇ ਹਨ ਇਨ ਦਾ ਪਾਰਕ ਨੀਅਰ ਆਰ ਹਾਊਸ. ਆਪਣੇ ਘਰ ਦੇ ਲਾਗੇ ਜਿਹੜੀ ਪਾਰਕ ਹੈ ਉੱਥੇ ਮੈਂ ਬਹੁਤ ਸਾਰੇ ਪਲਾਂਟ ਜਿਹੜੇ ਉਹ ਲਗਾਏ ਹਨ. ਆਈ ਡੇਲੀ ਗੋ ਦੇਅਰ ਫॉर ਵਾਟਰਿੰਗ ਮੈਂ ਉੱਥੇ ਰੋਜ਼ ਜਾਂਦਾ ਹਾਂ ਉਹਨਾਂ ਨੂੰ ਪਾਣੀ ਦੇਣ ਵਾਸਤੇ ਐਂਡ ਨੋਰਿਸ਼ਿੰਗ ਦੈਮ ਅਤੇ ਉਹਨਾਂ ਦੀ ਜਿਹੜੀ ਦੇਖਭਾਲ ਕਰਨ ਵਾਸਤੇ ਉੱਥੇ ਹਰ ਰੋਜ਼ ਜਾਂਦਾ ਹਾਂ. Have you sent flowers to anyone? ਕੀ ਤੁਸੀਂ ਕਿਸੇ ਨੂੰ ਕਦੀ ਫੁੱਲ ਭੇਜੇ? Yes, I sent flower to my cousin on her birthday because she loves flowers. ਮੈਂ ਆਪਣੀ ਕਜ਼ਨ ਨੂੰ ਉਸਦੇ ਬਰਥਡੇ 'ਤੇ ਫਲਾਵਰ ਭੇਜੇ. ਮੈਂ ਆਪਣੀ ਕਜ਼ਨ ਨੂੰ ਉਸਦੇ ਬਰਥਡੇ 'ਤੇ ਫਲਾਵਰਸ ਭੇਜੇ ਕਿਉਂਕਿ ਉਹ ਫੁੱਲਾਂ ਨੂੰ ਪਿਆਰ ਕਰਦੀ ਹੈ, ਫੁੱਲ ਉਹਨੂੰ ਪਸੰਦ ਹਨ. She has also grown different kinds of flowers in the backyard. ਉਹਨੇ ਵੀ ਬਹੁਤ ਸਾਰੇ ਤਰ੍ਹਾਂ ਦੇ ਫੁੱਲ ਜਿਹੜੇ ਆ ਉਹ ਗਰੋ ਕੀਤੇ ਆ, ਉਗਾਏ ਆ ਬੈਕਯਾਰਡ ਦੇ ਵਿੱਚ, ਪਿਛਲੇ ਜਿਹੜੇ ਵਿਹੜੇ ਦੇ ਵਿੱਚ. ਇਟ ਆਲਸੋ ਹੈਲਪਸ ਟੂ ਇਨਕਰੀਜ਼ ਗਰੀਨਰੀ ਇਨ ਦ ਸੁਸਾਇਟੀ ਐਂਡ ਇਨਵਾਇਰਮੈਂਟ. ਵੀ ਇਹ ਸੁਸਾਇਟੀ ਦੇ ਵਿੱਚ ਅਤੇ ਵਾਤਾਵਰਨ ਦੇ ਵਿੱਚ ਗਰੀਨਰੀ ਵਧਾਉਣ ਦੇ ਵਿੱਚ ਜਿਹੜੇ ਉਹ ਬੜੇ ਸਹਾਈ ਹੁੰਦੇ ਹਨ. ਸੋ ਇਹ ਸੀਗਾ ਅੱਜ ਦਾ ਟੌਪਿਕ ਫਰੈਂਡਸ 'ਤੇ. ਸੋ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ. ਥੈਂਕ ਯੂ.